ਤੇ ਬਾਕੀ 3 ਪੈਕਟ ਸਾਨੂੰ ਆਏ। ਇੱਕ ਪੈਕਟ ਸਾਡਾ ਰਹਿੰਦਾ ਸੀ, ਉਹ ਫਿਰ ਇੱਕ ਪੈਕਟ ਉਹਨੇ ਬਾਹਰ ਦੇ ਦਿੱਤਾ। ਤੇ ਜੇ ਕੈਮਰਾ ਨਾ ਹੁੰਦਾ ਉਹਨਾਂ ਆਖਣਾ ਭਾਈ ਹਾਂ 4 ਹੀ ਦਿੱਤੇ ਨੇ। ਹਾਂ 4 ਹੀ ਦਿੱਤੇ, ਰੌਲਾ ਪੈ ਗਿਆ ਨਾ ਫਿਰ। ਬਿਲਕੁਲ। ਹਾਂ ਇਸ ਤਰ੍ਹਾਂ ਦਾ ਵੀ ਕੰਮ ਤੇ ਸਗੋਂ ਚੰਗਾ, ਜੇ ਕੋਈ ਕੈਮਰਾ ਲਾਇਆ ਤਾਂ ਚੰਗੀ ਗੱਲ ਹੈ। ਤੇ ਨਾਲੇ ਫਿਰ ਇਹ ਵੀ ਕੋਈ ਬੰਦਾ ਚੋਰੀ ਕਰੇ, ਕੋਈ ਚੀਜ਼ ਫੜ ਕੇ ਜੇਬ 'ਚ ਲੁਕਾਏ, ਉਦੋਂ ਵੇਖ ਲੈਂਦੇ ਨੇ। ਹਾਂ ਬਿਲਕੁਲ, ਉਸੇ ਟਾਈਮ ਪਤਾ ਲੱਗ ਜਾਂਦਾ, ਉਸੇ ਟਾਈਮ ਪਤਾ ਲੱਗ ਜਾਂਦਾ। ਹੋਣਾ ਚਾਹੀਦਾ, ਦੁਕਾਨਾਂ ਤੇ ਲਾਏ ਨੀ ਲੋਕਾਂ ਕੈਮਰੇ। ਉਹਨੇ ਬੜਿਆ ਜਣਿਆਂ ਲਾਏ ਹੁੰਦੇ ਨੇ ਕੈਮਰੇ ਤੇ। ਉਹਦੀ ਇਸ ਵਜ੍ਹਾ ਤੋਂ ਜਿਹੜਾ ਨਾ ਹੁੰਦਾ। ਆਹੋ ਬੜਿਆ ਅਕਸਰਾਂ ਨੇ ਕੀਤਾ ਹੁੰਦਾ ਇੰਜ। ਆਹੋ ਬਹੁਤਿਆਂ ਲੋਕਾਂ ਨੇ ਕੈਮਰੇ ਲਾਏ ਹੈਗੇ। ਤੇ ਆਹ ਤੁਸੀਂ ਇਹ ਕਰ ਲੈਂਦੇ ਹੋ ਤੇ ਫਿਰ ਇਹ ਚੰਗਾ, ਤੁਹਾਨੂੰ ਇਹਨਾਂ ਤੇ ਪਤਾ ਰਹਿੰਦਾ ਕਿ ਇਹਨਾਂ ਮਾਲ ਹਾਂ ਘੱਲੇ ਆ। ਹਾਂ ਬਿਲਕੁਲ, ਇਹ ਯਾਦ ਰਹਿੰਦਾ। ਹੁਣ ਇਹਨੇ ਤੇ ਝੂਠ ਨਹੀਂ ਨਾ ਬੋਲਣਾ। ਹਾਂ ਬਿਲਕੁਲ, ਇਹ ਸਾਹਮਣੇ ਤੇ ਆਪਣੇ ਆਪ ਨੂੰ ਚੇਤਾ ਵੀ ਭੁੱਲ ਸਕਦਾ। ਹਾਂਜੀ ਸਾਰਾ ਕੁਝ ਹੀ ਹੋ ਜਾਂਦਾ। ਹਾਂ ਤੇ ਇਹਨੇ ਤੇ ਇਹ ਤੇ ਨਾ ਚੇਤਾ ਭੁੱਲਣਾ। ਇਹਦੇ ਤੋਂ ਭੁੱਲ ਕੋਈ ਵੀ ਨਹੀਂ ਨਾ, ਜਿਹੜਾ ਸਮਾਨ ਹੈ ਨਾ ਇਹਦੇ ਚ ਭੁੱਲ ਕਰਦੀ। ਇਹ ਜਾਣਾ ਕਿੱਥੇ ਵੇ? ਇਹ ਜਾਏਗਾ ਜੀ ਕਰਾਚੀ। ਹੈ ਕਰਾਚੀ। ਅੱਛਾ ਇਹ ਕਰਾਚੀ ਜਾਣਾ ਹੈ? ਇਹ ਇੱਕ ਜਿਹੜਾ ਨਾ ਇਹ ਵਾਲਾ ਇਹ ਜਾ ਰਿਹਾ ਕਰਾਚੀ ਆਰਡਰ ਸਾਡਾ। ਅੱਛਾ ਤੇ ਇਹ ਇੱਕ ਹੋਰ ਆਰਡਰ ਹੈ, ਇਹ ਸਾਡਾ ਜਾ ਰਿਹਾ ਵੇ ਗੜੀ ਖੈਰੋ। ਹੁਣੇ ਹੁਣ ਕਿਹੜਾ ਇਲਾਕਾ ਹੈ, ਕਿੱਥੋਂ ਦਾ ਹੈ, ਨਾ ਹੀ ਪਹਿਲੀ ਵਾਰੀ ਸੁਣਿਆ, ਗੜੀ ਖੈਰੋ। ਹਾਂਜੀ ਇਹਦੇ ਤੇ ਪਾਕਿਸਤਾਨ ਦਾ ਇਲਾਕਾ ਹੈ। ਇਹਦੇ ਤੇ ਸਾਨੂੰ ਆਰਡਰ ਆਇਆ ਐਡਾਪਟਰ ਦਾ 80 ਵਾਟ। 80 ਵਾਟ ਹੈ, ਖੋਲ ਕੇ ਹੀ ਵਿਖਾ ਦਿਓ ਨਾ। 80 ਵਾਟ ਹੈ। 80 ਵਾਟ ਇਹਨਾਂ ਉੱਤੇ ਵੀ ਬਕਾਇਦਾ ਲਿਖਿਆ 80 ਵਾਟ ਦਾ ਆਰਡਰ ਹੈ। ਸਿੱਧਾ ਕਰੋ। ਹਾਂ ਨਹੀਂ 80 ਵਾਟ। ਅੱਛਾ ਇਹਨਾਂ ਨੂੰ ਉੱਥੋਂ ਡਾਕਟਰ ਵੀ ਨਹੀਂ ਲੱਭਾ ਕੋਈ? ਲੱਭਦੇ ਨੇ ਲੇਕਿਨ ਕਈ ਜਿਹੜੇ ਨੇ ਨਾ ਉਹ ਆਨਲਾਈਨ ਮੰਗਵਾਉਂਦੇ ਨੇ। ਸਾਡੇ ਜਿਹੜਾ ਵੀ ਦੂਜਾ ਤਬਕਾ ਹੈ ਨਾ ਉਹ ਨਹੀਂ ਮੰਗਵਾਉਂਦਾ ਸਿਰਫ। ਜਿਹੜੇ ਅਮੀਰ ਲੋਕ ਨੇ ਉਹ ਮੰਗਵਾਏ। ਇਹ ਫਿਰ ਵੀ ਮਹਿੰਗਾ ਹੋਣਾ। ਇਹ ਜ਼ਾਹਰੀ ਗੱਲ ਹੈ, 80 ਵਾਟ ਦਾ ਐਡਾ ਹੈਵੀ ਅਡਾਪਟਰ ਹੈ ਤੇ ਇਹ ਫਿਰ ਮੋਬਾਈਲ ਵੀ ਹੈਵੀ ਮੋਬਾਈਲ ਨੂੰ ਸੂਟੇਬਲ ਕਰਦਾ, ਦੂਜੇ ਨੂੰ ਨਹੀਂ ਕਰਦਾ। ਦੂਜਾ ਨਹੀਂ ਕਰਦਾ, ਦੂਜੇ ਨੂੰ ਦਿਲ ਤੋਂ ਸਾਰ ਚੜੇ ਨਹੀਂ, ਉਹ ਚੱਲਦਾ ਹੀ ਨਹੀਂ। ਅੱਛਾ ਇਹ 1000 ਰੁਪਏ ਦਾ ਹੋਣਾ ਫਿਰ? ਹਾਂਜੀ ਆਹੋ ਇਹ ਇੱਕ ਹੋਰ ਹੈ ਓਪੋ ਦੇ ਚਾਰਜਰ ਦਾ ਆਰਡਰ ਹੈ। ਇਹ ਵੀ ਸਾਡਾ ਕਰਾਚੀ ਦਾ ਆਰਡਰ ਹੈ। ਦੱਸ ਕਰਾਚੀ ਤੇ ਮੈਂ ਨੇੜੇ ਹੀ ਭਾਈ। ਓਪੋ ਦਾ ਚਾਰਜਰ ਅਡਾਪਟਰ ਹੈ ਤੇ ਨਾਲ ਉਹਦੇ ਮਾਈਕਰੋ ਕੇਬਲ ਹੈ। ਓਪੋ ਦਾ ਚਾਰਜਰ ਦਿਖਾ ਦਿਓ ਯਾਰ। ਇਹਨੂੰ ਇਹ ਵੀ ਪੈਕ ਕਰਕੇ ਲੱਗਿਆ ਘੱਲਣ। ਇਹ ਮਾਈਕਰੋ ਟਾਈਪ ਸੀ ਹੈ। ਇਹ ਮਾਈਕਰੋ ਕੇਬਲ ਕਰਾਚੀ ਜੋ ਜਾਂਦਾ ਵੇ ਤੇ ਕਰਾਚੀ ਨੂੰ ਉਹਨਾਂ ਨੂੰ ਲੱਭਾ ਹੀ ਕੋਈ। ਬਸ ਵੇਖ ਲਓ ਕਈਆਂ ਨੂੰ ਨਹੀਂ ਉੱਥੋਂ ਇਹੋ ਜਿਹਾ ਸਮਾਨ ਲੱਭਦਾ। ਅੱਛਾ ਤੇ ਨਾਲੇ ਇਹ ਘੱਟ ਜਾਣਾ। ਹਾਂ ਬਿਲਕੁਲ, ਇਹਨਾਂ ਨੂੰ ਘਰ ਜਾ ਕੇ ਮਿਲਣਾ। ਪਤਾ ਨਹੀਂ ਬੰਦਾ ਬਾਹਰ ਹੈ, ਬੇਗਮ ਉਹਦੀ ਇੱਥੇ, ਉਹਦੀ ਬੇਗਮ ਨੂੰ ਚਾਹੀਦਾ ਹੈ। ਹਾਂ ਇਹ ਵੀ ਗੱਲ ਹੋ ਸਕਦੀ, ਜਾਂ ਉਹਦੀ ਕਿਸੇ ਰਿਸ਼ਤੇਦਾਰ ਨੂੰ ਚਾਹੀਦਾ ਹੈ। ਆਹੋ ਇਹ ਵੀ ਹੋ ਸਕਦਾ ਹੈ। ਮਤਲਬ ਬੰਦਾ ਘਰ ਨਾ ਹੋਵੇ ਤੇ ਫਿਰ ਆ ਜਾਂਦਾ, ਉਹ ਪੈਸੇ ਉਹਨਾਂ ਨੂੰ ਉਸੇ ਵੇਲੇ ਮਿਲ ਜਾਂਦੇ ਨੇ। ਹਾਂ ਉਸੇ ਟਾਈਮ ਪੈਸੇ ਦਿੰਦੇ ਨੇ। ਇਹਨਾਂ ਹੁਣ ਇਸਲਾਮਾਬਾਦ ਜਾਣਾ ਹੈ। ਇਹ ਸਲੀਵ ਦਾ ਆਰਡਰ ਹੈ। ਜਿਹੜੇ ਖੇਲਦੇ ਨਹੀਂ, ਕ੍ਰਿਕਟ ਖੇਲਦੇ ਨੇ, ਫੁੱਟਬਾਲ ਖੇਲਦੇ ਨੇ, ਜਿਹੜਾ ਉਹਨਾਂ ਬਾਹਾਂ ਤੇ ਚਾੜਿਆ ਹੁੰਦਾ ਸਲੀਵ, ਇਹ ਉਹਦਾ ਆਰਡਰ ਹੈ। ਇਹ ਹੁਣ ਇਸਲਾਮਾਬਾਦ ਜਾ ਰਿਹਾ। ਹਾਂਜੀ ਨਹੀਂ ਉਹ ਜਿਹੜੀ ਉੱਥੇ ਜਿੱਥੇ ਦੇ ਕੇ ਆਉਂਦੇ ਦਫ਼ਤਰ, ਉਹ ਫਿਰ ਉੱਥੋਂ ਮਤਲਬ ਉਹ ਆਪੇ ਹੀ ਪਹੁੰਚਾਉਂਦੇ ਨੇ ਉੱਥੇ ਵੱਖੋ ਵੱਖ ਆ ਕੇ ਤੇ ਬਾਅਦ ਫਿਰ ਉਹ। ਇਹ ਸਾਡਾ ਹੁਣ ਵਾਇਲਟ ਦਾ ਆਰਡਰ ਹੈ ਤੇ ਇਹ ਸਾਡਾ ਜੰਗ ਚੱਲਾ ਹੈ। ਅੱਛਾ ਇਹ ਜੰਗ ਕੀ ਕਹਿੰਦੇ ਪਰਸ ਬਟਵਾ ਇਹ ਜੰਗ ਚੱਲਾ ਹੈ। ਅੱਛਾ ਵਾਹ, ਇੱਕੋ ਹੀ ਬਟਵਾ? ਇੱਕੋ ਹੀ ਬਟਵਾ। ਕਿੰਨੇ ਦਾ ਬਟਵਾ ਹੈ ਇਹ? 350 ਦਾ ਲੈਦਰ ਦਾ। ਯਾਨੀ 350 ਦਾ ਉਹਨਾਂ ਨੂੰ ਮਿਲਣਾ ਉੱਥੇ ਜਾ? ਨਹੀਂ ਉਹਨਾਂ ਨੂੰ 500 ਦਾ ਮਿਲਣਾ ਹੈ। ਅੱਛਾ ਹਾਂਜੀ ਇਹ ਹੁਣ ਸਾਡਾ ਇਹ ਮੇਕਅਪ ਦਾ ਪਫ
ਬੀਬੀਆਂ ਵਾਸਤੇ। ਅੱਛਾ ਅੱਛਾ। ਇਹ ਹੁਣ ਇੱਕ ਪੀਸ ਹੀ ਤੇ ਤੁਸੀਂ ਦੋ ਪੈਕ ਕਰ ਬੀਬੀਆਂ ਵੀ ਘੱਲਦੀਆਂ ਹੋਣੀਆਂ ਨੇ ਆਰਡਰ। ਹਾਂ ਇਹ ਬੀਬੀਆਂ ਦਾ ਹੀ ਆਰਡਰ ਹੈ। ਨਹੀਂ ਖਾਲੀ ਇਹ ਤਾਂ ਪੀਸ ਹੀ ਇੱਕ ਹੀ। ਇਹ ਸਾਡਾ ਹੁਣ ਜਾ ਰਿਹਾ ਵੇ ਤੁਰਬਤ। ਯਾਰ ਹੁਣ ਕਿੱਥੇ ਵੇ ਕਿਹੜੀ ਸਾਈਡ ਦਾ ਇਲਾਕਾ ਬੜੀ ਦੂਰ ਹੈ ਇਹ ਉੱਥੋਂ ਦਾ ਇਲਾਕਾ। ਕੋਇਟੇ ਤੋਂ ਅੱਗੇ ਭਾਇਆ ਜੇ ਤੁਹਾਨੂੰ ਇਹ ਤੁਰਬਤ ਇਹ ਮੇਕਅਪ ਆ ਫਿਰ ਜਿਹੜੀ ਬੀਬੀਆਂ ਨੇ ਜਿਹੜਾ ਮੇਕਅਪ ਕਰਦੀਆਂ ਇਹ ਉਹਦਾ ਉੱਥੇ ਮੋਇਆ ਨੂੰ ਲੱਭਦਾ ਸੀ ਪਹਾੜਾਂ ਦੇ ਵਿੱਚ। ਇਸੇ ਵਜ੍ਹਾ ਤੋਂ ਤੇ ਇੱਥੋਂ ਆਰਡਰ ਕਰਦੇ ਆ ਉਹ ਆਰਡਰ ਕੀਤਾ ਤੇ ਫਿਰ ਇਹ ਜਿਹਨਾਂ ਲਿਆ ਉਹ ਤੇ ਦੇ ਕੇ ਆਉਣਗੇ ਨਾ ਪਹੁੰਚਾਉਣਗੇ ਉੱਥੇ। ਇਹ ਫਿਰ ਇਥੋਂ ਗੱਡੀਆਂ ਤੇ ਮਤਲਬ ਉੱਥੇ ਪਹੁੰਚਾ ਦਿੰਦੇ ਨੇ। ਹਾਂ ਇੱਥੋਂ ਆਪਣੇ ਗੱਡੀਆਂ ਦੇ ਘੱਲਦੇ ਨੇ ਫਿਰ ਅੱਗੋਂ ਨਾਲ ਬੰਦਾ ਜਾਂਦਾ ਹੈ। ਹਾਂਜੀ ਫਿਰ ਅੱਗੋਂ ਕਿ ਬੰਦੇ ਉੱਥੋਂ ਅੱਗੋਂ ਹੁੰਦੇ ਨੇ ਉੱਥੋਂ ਦੇ ਹੀ ਬੰਦੇ ਨੇ। ਹਰ ਸ਼ਹਿਰ ਦੀ ਵੱਖਰੀ ਵੱਖਰੀ ਟੀਮ ਹੁੰਦੀ ਹੈ। ਆਹੋ ਤੇ ਇਹ ਇੱਥੋਂ ਬੰਦਾ ਜਦੋਂ ਘੱਲਦੇ ਨੇ ਤੇ ਉਹ ਇਹ ਹੁਣ ਸਾਡਾ ਲਾਹੌਰ ਦਾ ਆਰਡਰ ਹੈ ਝੰਗ ਰੋਡ ਦਾ। ਇਹ ਨਾ ਇਹਨਾਂ ਦਾ ਤਰੀਕਾਕਾਰ ਇਹ ਹੁੰਦਾ ਹੈ ਕਿ ਇਹਨਾਂ ਨੇ ਇੱਥੇ ਹੀ ਦੇ ਕੇ ਆਉਣਾ ਨਾ ਉਹਨਾਂ ਨੂੰ ਦਫ਼ਤਰ ਦੇ ਵਿੱਚ ਤੇ ਇਹਨਾਂ ਨੇ ਵੀ ਅੱਗੋਂ ਮਤਲਬ ਕਿ ਲਾਹੌਰ ਦਾ ਆਰਡਰ ਰਹਿੰਦਾ ਲਾਹੌਰ ਦੇ ਦਫ਼ਤਰ 'ਚ ਪਹੁੰਚਾਉਣਾ ਤੇ ਅੱਗੋਂ ਫਿਰ ਜਿਹੜੇ ਮੁੰਡੇ ਜਿਹੜੇ ਡਿਲੀਵਰ ਕਰਦੇ ਨੇ ਆਰਡਰ ਨੂੰ ਉਹ ਅੱਗੋਂ ਵੱਖਰੇ ਨੇ ਉਹ ਵੱਖਰੀ ਟੀਮ ਹੈਗੇ। ਉਹਨਾਂ ਨੇ ਜਿਹੜਾ ਵੇ ਨਾ ਅੱਗੋਂ ਫਿਰ ਮਤਲਬ ਕਿ ਦਫ਼ਤਰ ਵਾਲਿਆਂ ਨੇ ਜਿਹੜਾ ਵੇ ਨਾ ਜਿਹੜੇ ਲੜਕੇ ਰੱਖੇ ਨੇ ਜਿਸ ਤਰ੍ਹਾਂ ਸਾਡੇ ਇੱਥੇ ਗੁੱਜਾਂ ਦੇ ਸ਼ਹਿਰ ਦੇ ਵਿੱਚ ਜਿਹੜਾ ਦਫ਼ਤਰ ਹੈ ਉੱਥੇ ਉਹਨਾਂ ਨੇ ਜਿਹੜਾ ਨਾ ਆਪਣੇ ਲੜਕੇ ਰੱਖੇ ਨੇ ਉਹ ਫਿਰ ਘਰਾਂ ਦੇ ਵਿੱਚ ਸਮਾਨ ਪਹੁੰਚਾਉਂਦੇ ਨੇ ਉਹਨਾਂ ਮਤਲਬ ਏਰੀਆ ਦਾ ਪਤਾ ਹੁੰਦਾ ਨਾ। ਇਹ ਵੀ ਆਰਡਰ ਜਿਹੜਾ ਨਾ ਸਾਡਾ ਹੁਣ ਇਸਲਾਮਾਬਾਦ ਜਾ ਰਿਹਾ। ਇਹ ਹੁਣ ਇਹ ਸਾਡਾ ਖਿਆਲੀ ਦਾ ਏਰੀਆ ਨਾ ਖਿਆਲੀ ਦੇ ਏਰੀਏ ਦੇ ਕਮ 10 ਤੋਂ 15 ਲੜਕੇ ਲੈਦਾ ਹੋਣੇ ਨੇ। ਖਿਆਲੀ ਕਿਹੜਾ ਛੋਟਾ ਹੈ ਤੇ ਉਹ ਖਿਆਲੀ ਦੇ 10 ਤੋਂ 15 ਲੜਕਿਆਂ ਨੂੰ ਜਿਹੜਾ ਨਾ ਸਾਰਿਆਂ ਨੂੰ ਜਿਹੜਾ ਨਾ ਉਹਨਾਂ ਨੇ 100 ਆਰਡਰ ਦੇ ਦੇਣਾ ਕਿ ਲਓ ਜੀ ਜਾ ਕੇ ਘਰਾਂ ਦੇ ਗਿਆ ਘਰਾਂ 'ਚ ਪਹੁੰਚਾ ਕੇ ਆਹੋ ਉਹਨਾਂ ਨੂੰ ਦੂਜਿਆਂ ਸ਼ਹਿਰਾਂ ਦੇ ਵਿੱਚ ਆਉਂਦੇ ਹੁੰਦੇ ਨੇ ਕਈ ਲਾਮੇ ਵੀ ਹੁੰਦੇ ਨੇ ਦੂਜਿਆਂ ਸ਼ਹਿਰਾਂ ਦੇ ਵਿੱਚ ਉਹਨਾਂ ਨੂੰ ਵੀ ਆਉਂਦੇ ਨੇ। ਹਾਂਜੀ ਉਹ ਇਸ ਤਰ੍ਹਾਂ ਹੀ ਹੈ ਨਾ ਮਤਲਬ ਕਿ ਜਿਸ ਇਲਾਕੇ ਦਾ ਹੋਏ ਉੱਥੇ ਪਾਰਸਲ ਉਹਨਾਂ ਦੇ ਦਫ਼ਤਰ 'ਚ ਪਹੁੰਚਾਉਂਦੇ ਨੇ। ਕੰਮ ਪ੍ਰਾਈਵੇਟ ਹੀ ਹੈ ਸਾਰਾ ਪ੍ਰਾਈਵੇਟ ਹੀ ਹੈ। ਹੁਣ ਇਹ ਵਾਲਾ ਆਰਡਰ ਹੈ ਸਾਡਾ ਸਰਦਾਰ ਕਲੋਨੀ ਕਿੱਥੋਂ ਦੀ ਹੈ 400 ਰੋਡ 400 ਦਾ ਪਿਸ਼ਾਵਰ ਵਾਲਾ ਪਿਸ਼ਾਵਰ। ਆਹੋ ਪਿਸ਼ਾਵਰ ਦਾ ਆਰਡਰ ਹੈ ਪਿਸ਼ਾਵਰ ਦਾ ਆਰਡਰ ਹੈ ਤੇ ਸਰਦਾਰ ਕਲੋਨੀ ਸਾਡੇ ਵਾਲਾ ਹੀ ਮਹੱਲਾ ਹੈ ਉਹਨਾਂ ਦਾ ਵੀ। ਓਏ ਆਹ ਨਾ ਹੈ ਨਾ ਸਰਦਾਰ ਕਲੋਨੀ ਉਹੀ ਤੇ ਕਿਹਾ ਸਾਡੇ ਵਾਲਾ ਹੀ ਮਹੱਲਾ ਹੈ ਉਹਨਾਂ ਦਾ। ਸਾਡਾ ਵੀ ਮਹੱਲਾ ਸਰਦਾਰ ਕਲੋਨੀ ਹੈ ਤੇ ਇਹ ਵੀ ਆਰਡਰ ਸਾਡਾ ਜਿਹੜਾ ਇਹ ਸਰਦਾਰ ਕਲੋਨੀ ਜਾ ਰਿਹਾ ਲੇਕਿਨ ਇਹ ਪਿਸ਼ਾਵਰ ਦੀ ਸਰਦਾਰ ਕਲੋਨੀ। ਇਹ ਪਿਸ਼ਾਵਰ ਦੀ ਸਰਦਾਰ ਕਲੋਨੀ 400 ਦਾ ਉਧਰ ਪਿਸ਼ਾਵਰ ਵਾਲਾ ਇੱਕ ਇਹ ਵੀ ਸਾਡਾ ਆਰਡਰ ਇਹ ਕਿੱਥੋਂ ਦਾ ਹੈ ਬੜੀ ਦੂਰੋਂ ਭਾਈ ਮੇਰਾ ਮੁੰਡੇ ਆਰਡਰ ਹੁੰਦੇ ਨੇ ਇਹਦੇ। ਇਹ ਵੀ ਹੁਣ ਇਸਲਾਮਾਬਾਦ ਦਾ ਆਰਡਰ ਹੈ। ਇਹ ਪੂਰੇ ਪਾਕਿਸਤਾਨ ਦੇ ਵਿੱਚ ਆਉਂਦੇ ਨੇ। ਸ਼ਹਿਜ਼ਾਦ ਪਿੰਡੇ ਉੱਥੋਂ ਦਾ ਆਰਡਰ ਹੈ ਪਿੰਡੇ ਕੋਈ ਇਸਲਾਮਾਬਾਦ ਦਾ। ਤੇ ਤੁਹਾਨੂੰ ਪੈਸੇ ਇਹ ਦਿੰਦੇ ਨੇ ਫਿਰ ਦਫ਼ਤਰ ਵਾਲੇ? ਨਹੀਂ ਇਹ ਜਦੋਂ ਉਹਦਾ ਆਰਡਰ ਪਹੁੰਚਣਾ ਹੈ ਨਾ ਤੇ ਉਹਨਾਂ ਨੇ ਜੋ ਪੈਸੇ ਦੇ ਦੇਣੇ ਨੇ ਉਹ ਜਿਹੜੇ ਲੜਕੇ ਨੇ ਜਾਣਾ ਦੇਣ ਵਾਸਤੇ ਆਰਡਰ ਉਹਨਾਂ ਪੈਸੇ ਦੇਣਾ ਉਹਨੇ ਫਿਰ ਅੱਗੋਂ ਜਿਹੜਾ ਨਾ ਆਪਣੇ ਦਫ਼ਤਰ 'ਚ ਪਹੁੰਚਾ ਦੇਣੇ ਨੇ ਉਹਨਾਂ ਨੇ ਅੱਗੋਂ ਫਿਰ ਅਕਾਊਂਟ 'ਚ ਐਡ ਕਰ ਦੇਣੇ ਉਹ ਫਿਰ ਸਾਨੂੰ ਜਿਹੜਾ ਨਾ ਅੱਗੋਂ ਹਫ਼ਤੇ ਬਾਅਦ ਆਉਂਦੇ ਨੇ ਪੈਸੇ ਇਕੱਠੇ ਹੋ ਕੇ। ਇਹ ਇੱਕ ਹੁਣ ਇਹ ਆਰਡਰ ਹੈ ਇਹ ਸਾਡਾ ਲਾਹੌਰ ਸ਼ਿਦਰੇ ਦਾ। ਅੱਛਾ ਉਹ ਫਿਰ ਪੂਰੇ ਹਫ਼ਤੇ ਦੇ ਜਿੰਨੇ ਵੀ ਪੈਸੇ ਇਕੱਠੇ ਹੁੰਦੇ ਨੇ ਨਾ ਉਹ ਇਕੱਠੇ ਕਰਕੇ ਫਿਰ ਆਪ ਸਮਾਨ ਜਿਹੜਾ ਲਾਹੌਰੋਂ ਇਸਲਾਮਾਬਾਦ ਤੋਂ ਫੈਸਲਾਬਾਦ ਤੋਂ ਸਿਆਲਕੋਟ ਤੋਂ ਫਿਰ ਡਾਇਰੈਕਟ ਚਾਈਨਾ ਤੋਂ ਲਿਆਈਦਾ ਤੇ ਲਾਹੌਰ ਤੋਂ ਵੀ ਆਰਡਰ ਆ ਰਿਹਾ। ਇਹ ਚਾਈਨਾ ਦੀ ਆਈਟਮ ਹੈ ਜੀ ਡਾਇਰੈਕਟ ਚਾਈਨਾ ਤੋਂ ਆਈ ਹੈ। ਅੱਛਾ ਚਾਈਨਾ ਦੇ ਤੁਸੀਂ ਮੰਗਵਾਈ ਹੈ ਨਾ ਕਿਸੇ ਕੋਲ ਆਪ ਕਿੰਨੇ ਜਾਂਦੇ ਜਾਂ ਤੇ ਆਪ ਜਾਓ ਤਾਂ ਫੇਰ ਨਹੀਂ ਆਪ ਹੀ ਜਾਵਾਂਗੇ ਅਸੀਂ ਜਦੋਂ ਵੇਖਾਂਗੇ ਜੇ ਟਾਈਮ ਲੱਗਾ ਸਾਡਾ ਹਜੇ ਟਾਈਮ ਨਹੀਂ ਲੱਗਦਾ। ਨਹੀਂ ਟਾਈਮ ਲੱਗਦਾ ਪੈਸੇ ਕੋਲ ਹੁਣ ਇਹ ਵੇ ਸਵਾਦ ਦਾ ਉਹੀ ਵੀਡੀਓ ਬਣਾਉਂਦੇ ਜੇ ਇਹ ਸਾਡੇ ਸਵਾਦ ਦਾ ਆਰਡਰ ਹੈ। ਸਵਾਦ ਹੋਣਾ ਕੈਪਾਂ ਦਾ ਆਰਡਰ ਆਇਆ ਸਾਨੂੰ ਇਹ ਦੋ। ਅੱਛਾ ਉਹਨਾਂ ਨੂੰ ਇਹ ਹੁਣ ਪਾਕਿਸਤਾਨੀ ਨੂੰ ਕੈਬ ਹੈ ਲੋਕਲ। ਅੱਛਾ ਇਹ ਹੁਣ ਸਵਾਦ ਜਾ ਰਹੀ ਹੈ। ਸਵਾਦ ਜਾ ਰਹੀ ਹੈ। ਬਸ ਬੜੇ ਲੋਕ ਜਿਹੜੇ ਨੇ ਉਹ ਸਾਨੂੰ ਆਰਡਰ ਕਰਦੇ ਨੇ ਤੇ ਇਸ ਤਰ੍ਹਾਂ ਹੀ ਅਸੀਂ ਉਹਨਾਂ ਨੂੰ ਪੈਕ ਕਰਕੇ ਤੋੜ ਦਈਦਾ। ਇਸ ਵਜ੍ਹਾ ਤੋਂ ਹੁਣ ਕੱਲ ਜਿਹੜੇ ਸਾਨੂੰ ਆਰਡਰ ਆਉਂਦੇ ਅਸੀਂ ਕੱਲ ਪੈਕ ਕਰਾਂਗੇ ਤੇ ਕੱਲ ਜਿਹੜਾ ਨਾ ਫਿਰ ਰੋਜ਼ ਹੀ ਦੇ ਕੇ ਆਉਂਦੇ ਹੋ? ਰੋਜ਼ ਹੀ ਬਿਲਾ ਨਾਗਾ ਦੇ ਕੇ ਆਈਦੇ ਨੇ। ਅੱਛਾ ਹਾਂਜੀ ਇਸ ਤਰ੍ਹਾਂ ਹੀ ਫੋਟੋ ਨਾਲ ਲਾ ਕਰ ਲਈਏ ਇਸ ਤਰ੍ਹਾਂ ਅਸੀਂ ਵੀਡੀਓ ਬਣਾ ਕੇ ਜਿਹੜੀ ਹੈ ਉਹ ਅਸੀਂ ਦੇ ਦਿੰਦੇ ਆ ਅੱਗੇ ਉਹਦੇ ਨਾਲ ਸਾਡੀ ਪਬਲਿਸਿਟੀ ਹੋ ਜਾਂਦੀ ਹੈ। ਹਾਂਜੀ ਇਹਨਾਂ ਨੂੰ ਦਫ਼ਤਰ ਵਾਲਿਆਂ ਨੂੰ ਨਹੀਂ ਇਹ ਅਸੀਂ ਉਹਦੇ ਨੈਟ ਤੇ ਦਿੰਦੇ ਆ ਸਾਡੀ ਪਬਲਿਸਿਟੀ ਹੋ ਜਾਂਦੀ ਹੈ ਨਾਲੇ ਸਮਾਨ ਦੀ ਹੋ ਜਾਂਦੀ ਹੈ।
ਇਹ ਸਾਡਾ YouTube ਤੇ ਚੈਨਲ ਹੈ ਨਾ, ਤੇ ਉਹ ਚੈਨਲ ਤੇ ਅਪਲੋਡ ਕਰੀ ਦੀ ਤੇ ਲੋਕਾਂ ਨੂੰ ਅਸੀਂ ਕਹੀਦਾ ਸਾਡਾ YouTube ਚੈਨਲ ਨਾਲ ਸਬਸਕ੍ਰਾਈਬ ਕਰੋ, ਨਾਲ ਲਾਈਕ ਕਰੋ, ਨਾਲੇ ਸਾਡੇ ਸਟੋਰ ਤੇ ਆ ਕੇ ਜਿਹੜਾ ਉਹ ਵਿਜ਼ਿਟ ਕਰੋ ਤੇ ਨਾਲੇ ਚੀਜ਼ਾਂ ਖਰੀਦੋ। ਇਹਦੇ ਵਾਸਤੇ ਹੁਣ ਅਸੀਂ ਕੱਲ ਪੈਕਿੰਗ ਕਰਾਂਗੇ। ਇਹਦੇ ਵਾਸਤੇ ਅੱਲਾ ਹਾਫਿਜ਼। ਅੱਲਾ